हाँ जी, सत श्री अकाल जी। स्वागत है तुहाडा अपने चैनल कैरियर एंड इनफो दे विच। ते अज दी इस वीडियो विच आपां स्पोर्ट्स जीके दे बहुत ही इंपोर्टेंट क्वेश्चन डिस्कस करांगे, जो कि तुहाडे आने वाले पेपर में बहुत ही इंपोर्टेंट ते हैल्पफुल भी होने वाले। ठीक है जी। सो वीडियो तो तुम अंत तक जरूर बने रहो। तो जो भी चैनल पर पहली बार विजिट कर रहे हैं, मेक श्योर करो जी चैनल में जरूर हमने सबसक्राइब करो, क्योंकि इधर की जानकारी तेरे वास्ते हर रोज़ लैके आप आते रहने। ठीक है। सो चलते जी आप पहले क्वेश्चन के वाल। पहला क्वेश्चन है जी, टोक्यो ओलंपिक 2021 कुल किनिया खेडा खेडिया गई हैं? दसो जी कुल किनिया खेडा खेडे गए हैं टोक्यो ओलंपिक। दसो जी इसका राइट आंसर की होएगा। जिन्हों भी पता होएगा वो ना दे कमेंट बॉक्स में जरूर आंसर ना दे पुटअप करो। सो ये बिल्कुल राइट आंसर है वो जी 33 खेडा। हाँ जी बिल्कुल राइट आंसर है टोक्यो ओलंपिक 2021। ठीक है जी। सो तुहानू पता होएगा इस विच कुल किनिया खेडा खेडे गई हैं जी, 33 कुल खेडा जो हैं इस विच खेडिया गई हैं, ध्यान च रखियो। चलते हैं आप अगले क्वेश्चन के वाल। ठीक है। सो उस सब तो पहलियां एशियन खेडा कदों अते किथे होईयां सन? दसो जी जो अपनी सब तो पहला एशियन खेडा हुई सीगियां वो कदों ते किथे हुई सीगियां, जिन्होंने भी राइट आंसर पता है बहुत ही इंपोर्टेंट क्वेश्चन है जी। दसो ये राइट आंसर की होएगा। सो ये बिल्कुल राइट आंसर है और जी 1951 के। ठीक है जी 1951 नवी दिल्ली के। ठीक है जी एशिया दी सब तो जो पहलियां खेडा सी, सब तो पहलियां एशियन खेडा कदों ते किथे होईयां सीगियां 1951 ते न्यू दिल्ली दे विच की है ये आयोजित कीतियां गईयां सीगियां, खेडियां गईयां सीगियां। ठीक है जी। सो ध्यान रखियो क्वेश्चन बहुत ही इंपोर्टेंट है पेपर पॉइंट व्यू। चलते हैं अगले क्वेश्चन के वाल। ठीक है। उस तो निशानेबाजी के विश्व कप में पहला सोने का तगमा जितने वाली भारतीय खिडारी कौन सी? दसो जी बहुत ही इंपोर्टेंट, बहुत इंपोर्टेंट है निशानबाजी। ठीक है निशानेबाजी तुम्हें पता होगा, निशानेबाजी के विश्व कप में पहले सोने तगमे का जितने वाली जो खिडारी है वह कौन जी? चार ऑप्शन में दसो जी इसका राइट आंसर की होगा। सो इसका राइट आंसर है वो तेजस्वनी सावंत। ठीक है जी तेजस्वनी सावंत इसका बिल्कुल राइट आंसर हो जाएगा। ये कौन है जी, ये परसन कौन है? ठीक है जी जिसने कि निशानेबाजी, ठीक है जी विश्व कप में पहला सोने का तगमा जितने वाली भारत की खिडारी है। ठीक है जी। सो ध्यान रखियो, बाकी तुम इन इमेज भी देख सकते हो, तुम्हें क्लैरिटी आप साइड से इमेज भी दिखा रहे हैं। ठीक है जी। सो ध्यान रखियो, चलते हैं आप अगले क्वेश्चन के बाद। उस तो किस टेनिस खिडारी ने 2019 का ठीक है जी विंबलडन किताब जितया? दसो जी किसने जितया 2019 के। सो जिन्होंने भी इसका राइट आंसर पता है जरूर ना जी कमेंट बॉक्स दस्यो। सो यदा जो बिल्कुल राइट आंसर है वो जी नोवाक डुजोकोविक। हाँ जी जो बिल्कुल इसका राइट आंसर है सी इसका बिल्कुल नोवाक। ठीक है जी ना तो ध्यान पढ़ लो नोवाक डुजोकोविक इसका बिल्कुल राइट आंसर होगा, जिसने की किया है ध्यान रखियो। कुछ यह जो नाम हैं थोड़े डिफिकल्ट हो सकते हैं, तो ध्यान जरूर रखियो, दो तीन बार वीडियो जरूर वॉच करियो। ठीक है कि किसने किस टेनिस खिडारी ने यह है जी नोवाक डुजोकोविक ने की कि टेनिस खिडारी है जी एक। ठीक है 2019 का विंबलडन खिताब जितया जी। सो यह है जी सी इसका बिल्कुल ध्यान रखियो, बाकी तुम इमेज भी देख सकते हो। ठीक है जी। सो चलते हैं अगले क्वेश्चन के वाल। तो जेकर तुम इतों तक जानकारी बहुत वधिया लग रही है, सो वीडियो में वध तो वध जरूर शेयर करो, लाइक करो फ्रेंड सर्कल के, चैनल में भी जिन्होंने सबसक्राइब नहीं किया जरूर सबसक्राइब कर लियो, अगे भी इन टॉपिक प्रोवाइड कराने। ठीक है जी। सो उस तो किस महिला टेनिस खिडारी ने 2019 का विंबलडन खिताब जितया है? ठीक है जी। सो पहला जी अपने मेल की गल की हूँ की है महिला की। सो ये तो बिल्कुल राइट आंसर है और जी एस हेलन इसका बिल्कुल राइट आंसर है जी। ये आप महिला की गल कर रहे हैं। ठीक है जी महिला खिडारी जो है टेनिस के जो 2019 इन्होंने विंबलडन खिताब जितया। ठीक है जी। सो ध्यान रखो एस हेलन, बाकी तुम इमेज भी देख सकते हो। ठीक है। सो चलते जी अगले क्वेश्चन के बाद। उस तो मोस्ट इंपोर्टेंट क्वेश्चन है, चीन की कौमी खेड केड़ी है? दसो जी चीन है जो तुम्हें पता होएगा बहुत मशहूर है, सो चीन की कौमी खेड केड़ी है जी ये दसना है। सो इसका राइट आंसर है वो है जी अपना जो इसका बिल्कुल राइट आंसर छेवें का बनेगा वो जी टेबल टेनिस। हाँ जी बिल्कुल टेबल टेनिस सारे ने देखा होएगा। ठीक है जी खेड ए देखी होएगी। ठीक है जी। सो यह है जी चीन की कौमी खेड। ठीक है जी। सो ये भी ध्यान रखियो, क्वेश्चन बहुत ही इंपोर्टेंट है, बाकी तुम इमेज भी देख सकते हो, यह जी टेबल टेनिस। ठीक है। सो ध्यान रखियो, चलते हैं अगले क्वेश्चन के वाल। उस अमरीका की कौमी खेड केड़ी है? पहला आप गल की जी चीन की, तो हूँ गल कर रहे हैं अमेरिका की। दसो जी इसकी कौमी खेड खेड़ी है, चार ऑप्शन में
ਸੋ ਇਹਦਾ ਰਾਈਟ ਆਂਸਰ ਹੈ ਉਹ ਜੀ ਬੇਸਬੋਲ। ਹਾਂਜੀ ਬੇਸਬੋਲ ਸਾਰਿਆਂ ਨੂੰ ਪਤਾ ਹੋਏਗਾ ਜੀ, ਠੀਕ ਹੈ ਜੀ। ਸੋ ਇਹ ਵੀ ਇੱਕ ਐਜ਼ ਆ ਕ੍ਰਿਕਟ ਦੇ ਤੌਰ 'ਤੇ ਖੇਡੀ ਜਾਂਦੀ, ਤੁਹਾਨੂੰ ਪਤਾ ਹੀ ਹੋਏਗਾ, ਠੀਕ ਹੈ, ਇੱਕ ਬੋਲ ਹੁੰਦੀ ਹੈ। ਸੋ ਬੇਸਬਾਲ ਜੋ ਹੈ, ਠੀਕ ਹੈ ਜੀ, ਸੋ ਇਹ ਹੈ ਜੀ ਅਮਰੀਕਾ ਦੀ ਕੌਮੀ ਖੇਡ ਹੈ, ਧਿਆਨ 'ਚ ਰੱਖਿਓ। ਕੁਸ਼ਚਨ ਬਹੁਤ ਇੰਪੋਰਟੈਂਟ ਹੈ, ਚੱਲਦੇ ਹਾਂ ਅਗਲੇ ਕੁਸ਼ਚਨ ਦੇ ਬਾਅਦ, ਠੀਕ ਹੈ। ਸੋ ਇਹ ਰੀਓ ਓਲੰਪਿਕ ਵਿੱਚ ਕਿਸ ਖਿਡਾਰੀ ਨੇ ਓਲੰਪਿਕ ਖੇਡਾਂ ਦੌਰਾਨ ਸਭ ਤੋਂ ਵੱਧ ਮੈਡਲ ਜਿੱਤਣ ਦਾ ਰਿਕਾਰਡ ਬਣਾਇਆ ਹੈ? ਮੋਸਟ ਹੀ ਇੰਪੋਰਟੈਂਟ ਕੁਸ਼ਚਨ ਹੈ, ਠੀਕ ਹੈ ਜੀ, ਮੋਸਟ ਇੰਪੋਰਟੈਂਟ ਕੁਸ਼ਚਨ ਹੈ ਜੀ। ਦੁਬਾਰਾ ਤੋਂ ਰਿਪੀਟ ਕਰਿਆ, ਧਿਆਨ ਨਾਲ ਸੁਣੋ। ਰੀਓ ਓਲੰਪਿਕ ਵਿੱਚ ਕਿਸ ਖਿਡਾਰੀ ਨੇ ਓਲੰਪਿਕ ਖੇਡਾਂ ਦੌਰਾਨ ਸਭ ਤੋਂ ਵੱਧ ਮੈਡਲ ਜਿੱਤਣ ਦਾ ਖਿਤਾਬ, ਠੀਕ ਹੈ, ਖਿਤਾਬ ਕਾ ਜਾਂ ਰਿਕਾਰਡ ਬਣਾ ਚੁੱਕਿਆ ਹੈ, ਉਹ ਕਿਹੜਾ ਜੀ ਚਾਰ ਆਪਸ਼ਨਾਂ ਵਿੱਚੋਂ? ਸੋ ਇਹਦਾ ਰਾਈਟ ਆਂਸਰ ਹੈ ਉਹ ਜੀ ਸੀ ਇਸ ਦਾ ਬਿਲਕੁਲ ਹੈ, ਮਾਈਕਲ ਆਪਣਾ ਫੈਲਪਸ, ਠੀਕ ਹੈ ਜੀ, ਮਾਈਕਲ ਫੈਲਪਸ ਇਸ ਦਾ ਬਿਲਕੁਲ ਰਾਈਟ ਆਂਸਰ ਹੈ, ਧਿਆਨ 'ਚ ਰੱਖਿਓ। ਜਿਸ ਨੇ ਕੀਤਾ ਦੁਬਾਰਾ ਤੋਂ ਫਿਰ ਰਿਪੀਟ ਕਰ ਰਿਹਾ, ਧਿਆਨ 'ਚ ਰੱਖਿਓ। ਦੁਬਾਰਾ ਤੋਂ ਰਿਪੀਟ ਕਰਨ ਦਾ ਮੋਟਿਵ ਇਹੀ ਹੁੰਦਾ ਹੈ ਕਿ ਤੁਹਾਨੂੰ ਜਿਹੜਾ ਕੁਸ਼ਚਨ ਹੈ ਉਹ ਚੰਗੀ ਤਰ੍ਹਾਂ ਧਿਆਨ ਨਾਲ ਸਮਝ ਆ ਜਾਏ, ਠੀਕ ਹੈ ਜੀ। ਸੋ ਰੀਓ ਓਲੰਪਿਕ ਖੇਡ ਓਲੰਪਿਕ ਵਿੱਚ ਖਿਡਾਰੀ ਨੇ ਕਿਸ ਖਿਡਾਰੀ ਨੇ ਓਲੰਪਿਕ ਖੇਡਾਂ ਦੌਰਾਨ ਸਭ ਤੋਂ ਵੱਧ ਮੈਡਲ ਦਾ ਰਿਕਾਰਡ ਬਣਾਇਆ ਜੀ? ਸੋ ਹੈ ਜੀ ਮਾਈਕਲ ਆਪਣਾ ਫੈਲਪਸ, ਠੀਕ ਹੈ ਜੀ। ਸੋ ਤੁਸੀਂ ਇਮੇਜ ਦਿਖਾ ਦਿਓ, ਇਹ ਹਾਂਜੀ ਇਹਨਾਂ ਦੀ ਇਮੇਜ ਕਲੈਰਟੀ ਦਿਖਾ ਰਿਹਾ, ਜ਼ਰੂਰ ਧਿਆਨ 'ਚ ਰੱਖਿਓ। ਚੱਲਦੇ ਹਾਂ ਆਪਾਂ ਅਗਲੇ ਕੁਸ਼ਚਨ ਦੇ ਬਾਅਦ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਕੁਸ਼ਚਨ ਇਹ ਵੀ ਬਹੁਤ ਇੰਪੋਰਟੈਂਟ ਹੈ ਜੀ, ਧਿਆਨ ਨਾਲ ਦੇਖਣ ਦੀ ਅਤੇ ਸਮਝਣ ਦੀ ਕੋਸ਼ਿਸ਼ ਕਰੋ, ਕੀ ਹੈ ਜੀ। ਜੁਲਾਈ 2019 ਵਿੱਚ ਪੋਲੈਂਡ ਦੇ ਚੈੱਕ ਰਿਪਬਲਿਕ ਵਿੱਚ ਹੋਈਆਂ ਕੌਮਾਂਤਰੀ ਪੱਧਰ ਦੀਆਂ ਦੌੜਾਂ ਵਿੱਚ 5 ਸੋਨ ਦੇ ਮੈਡਲ ਅਤੇ 2018 ਜੂਨੀਅਰ, ਠੀਕ ਹੈ ਜੀ, ਵਿਸ਼ਵ ਐਥਲੈਟਿਕ ਮੁਕਾਬਲਿਆਂ ਵਿੱਚ 400 ਮੀਟਰ ਦੌੜ ਵਿੱਚ ਗੋਲਡ ਮੈਡਲ ਜਿੱਤਣ ਵਾਲੀ ਪਹਿਲੀ ਭਾਰਤੀ ਕਿਹੜੀ ਹੈ ਜੀ? ਕੁਸ਼ਚਨ ਬਹੁਤ ਹੀ ਇੰਪੋਰਟੈਂਟ ਹੈ, ਠੀਕ ਹੈ ਜੀ। ਕੁਸ਼ਚਨ ਥੋੜ੍ਹਾ ਵੱਡਾ ਜ਼ਰੂਰ ਬਣ ਰਿਹਾ, ਪਰ ਇਹ ਧਿਆਨ 'ਚ ਰੱਖਣਾ, ਤੁਸੀਂ ਫਿਰ ਰਿਪੀਟ ਕਰਾਂਗੇ ਆਪਾਂ, ਅਤੇ ਦੱਸੋ ਜੀ ਜਿਨ੍ਹਾਂ ਨੂੰ ਵੀ ਇਹਦਾ ਰਾਈਟ ਆਂਸਰ ਪਤਾ ਹੈ। ਸੋ ਇਹਦਾ ਰਾਈਟ ਆਂਸਰ ਜੀ, ਤੁਸੀਂ ਨਾਮ ਆਪਣੇ ਹੁਣ ਵੀ ਬਹੁਤ ਸੁਣਿਆ ਹੋਏਗਾ, ਹੀਮਾ ਦਾਸ, ਠੀਕ ਹੈ ਜੀ। ਹੀਮਾ ਦਾਸ ਇੱਕ ਇਹੋ ਜਿਹੀ ਮਹਿਲਾ ਖਿਡਾਰੀ ਹੈ ਜੀ, ਜਿਸ ਨੇ ਕੀ ਕੀਤਾ ਹੈ, ਜੁਲਾਈ 2019 ਵਿੱਚ ਪੋਲੈਂਡ ਦੇ ਚੈੱਕ ਰਿਪਬਲਿਕ ਵਿੱਚ ਹੋਈਆਂ ਜੋ ਕੌਮਾਂਤਰੀ ਪੱਧਰ ਦੀਆਂ ਦੌੜਾਂ ਹੋਈਆਂ ਸੀਗੀਆਂ, ਠੀਕ ਹੈ, ਦੌੜਾਕ ਹੈ ਜੀ ਹੀਮਾ ਦਾਸ ਜੋ ਹੈ, ਠੀਕ ਹੈ। ਸੋ 5 ਸੋਨੇ ਦੇ ਮੈਡਲ ਅਤੇ 2018 ਦੀ ਫਿਰ ਜੇ ਆਪਾਂ ਗੱਲ ਕਰਦੇ ਹਾਂ, ਜੂਨੀਅਰ ਵਿਸ਼ਵ ਐਥਲੈਟਿਕ ਮੁਕਾਬਲੇ ਵਿੱਚ 400 ਮੀਟਰ ਦੀ ਇਹਨਾਂ ਦੀ ਜੋ ਰੇਸ ਹੈ ਜੀ ਉਹ ਪੱਕੀ ਹੈ, ਠੀਕ ਹੈ ਜੀ। ਇਹ ਇਹਨਾਂ ਦੀ ਇਹ ਰੇਸ ਲਗਾਉਂਦੇ ਆ ਹੀਮਾ ਦਾਸ, ਠੀਕ ਹੈ ਜੀ। 400 ਮੀਟਰ ਦੌੜ ਵਿੱਚ ਗੋਲਡ ਮੈਡਲ ਜਿੱਤਣ ਵਾਲੀ ਪਹਿਲੀ ਭਾਰਤੀ ਹੈ ਜੀ, ਸੋ ਹੈ ਜੀ ਹੀਮਾ ਦਾਸ, ਠੀਕ ਹੈ ਜੀ। ਸੋ ਧਿਆਨ 'ਚ ਰੱਖਿਓ, ਕੁਸ਼ਚਨ ਬਹੁਤ ਹੀ ਇੰਪੋਰਟੈਂਟ ਹੈ ਜੀ, ਧਿਆਨ ਵਿੱਚ ਰੱਖਿਓ, ਠੀਕ ਹੈ ਜੀ। ਅਤੇ ਜੇਕਰ ਤੁਹਾਨੂੰ ਥੋੜ੍ਹਾ ਆਪਣੇ ਡਿਫੀਕਲਟ ਲੱਗ ਰਿਹਾ, ਸੋ ਵੀਡੀਓ ਤੁਹਾਨੂੰ ਮੈਂ ਅੱਗੇ ਵੀ ਕਿਹਾ ਕਿ 2 ਤੋਂ 3 ਵਾਰ ਜ਼ਰੂਰ ਵਾਚ ਕਰਿਓ ਇਸ ਨੂੰ, ਠੀਕ ਹੈ, ਅਤੇ ਫਰੈਂਡ ਸਰਕਲ ਵਿੱਚ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ। ਸੋ ਵਕਤ ਤੁਸੀਂ ਇਮੇਜ ਦੇ ਸਕਦੇ ਹੋ ਜਿਨ੍ਹਾਂ ਨੇ ਨਹੀਂ ਦੇਖੀ ਹੀਮਾ ਦਾਸ, ਸੋ ਇਹ ਤੁਸੀਂ ਦੇ ਸਕਦੇ ਹੀਮਾ ਦਾਸ ਦੀ ਇਮੇਜ, ਬਾਕੀ ਚੱਲਦੇ ਹਾਂ ਅਗਲੇ ਕੁਸ਼ਚਨ ਦੇ ਬਾਅਦ, ਠੀਕ ਹੈ। ਉਸ ਤੋਂ ਕਿਸ ਖੇਡ ਦੇ ਮੈਦਾਨ ਨੂੰ ਡਾਇਮੰਡ ਕਹਿੰਦੇ ਆ, ਠੀਕ ਹੈ ਜੀ, ਕੁਸ਼ਚਨ ਬਹੁਤ ਹੀ ਇੰਪੋਰਟੈਂਟ, ਠੀਕ ਹੈ ਜੀ। ਕਿਹੜਾ ਮੈਦਾਨ ਹੈ ਜੀ, ਠੀਕ ਹੈ, ਖੇਡ ਦਾ ਮੈਦਾਨ ਹੈ ਜੀ, ਸੋ ਜਿਸ ਨੂੰ ਕਿ ਡਾਇਮੰਡ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ? ਸੋ ਇਹ ਹੈ ਜੀ ਬੇਸਬੋਲ, ਠੀਕ ਹੈ ਜੀ। ਬੇਸਬੋਲ ਦਾ ਜੋ ਮੈਦਾਨ ਹੁੰਦਾ ਹੈ, ਜੋ ਆਪਣਾ ਪੂਰਾ ਪਲੇਗਰਾਊਂਡ ਹੁੰਦਾ ਹੈ, ਠੀਕ ਹੈ ਜੀ, ਉਸ ਨੂੰ ਆਪਾਂ ਡਾਇਮੰਡ ਕਹਿੰਦੇ ਹਾਂ, ਠੀਕ ਹੈ ਜੀ। ਸੋ ਇਹ ਵੀ ਧਿਆਨ 'ਚ ਰੱਖਿਓ, ਕੁਸ਼ਚਨ ਇੰਪੋਰਟੈਂਟ ਹੈ, ਚੱਲਦੇ ਹਾਂ ਆਪਾਂ ਅਗਲੇ ਕੁਸ਼ਚਨ ਦੇ ਵੱਲ। ਉਸ ਤੋਂ ਬਾਅਦ ਜੋ ਕੁਸ਼ਚਨ ਹੈ ਜੀ 11th ਕੁਸ਼ਚਨ, ਠੀਕ ਹੈ ਜੀ, ਬਹੁਤ ਵਾਰ ਰਿਪੀਟ ਹੋ ਚੁੱਕਿਆ, ਮੋਸਟ ਰਿਪੀਟਡ ਅਤੇ ਮੋਸਟ ਇੰਪੋਰਟੈਂਟ ਕੁਸ਼ਚਨ ਹੈ ਜੀ, ਬਹੁਤ ਵਾਰ ਰਿਪੀਟ ਹੋ ਚੁੱਕਿਆ। ਓਲੰਪਿਕ ਖੇਡਾਂ ਵਿੱਚ ਔਰਤਾਂ ਦੀ ਹਿੱਸੇਦਾਰੀ ਕਦੋਂ ਸ਼ੁਰੂ ਹੋਈ ਸੀ? ਦੱਸੋ ਜੀ, ਜੋ ਔਰਤਾਂ ਦੀ ਹਿੱਸੇਦਾਰੀ ਸੀ ਓਲੰਪਿਕ ਖੇਡਾਂ ਵਿੱਚ ਕਦੋਂ ਹੋਈ ਸੀਗੀ? ਸੋ ਔਰਤਾਂ ਨੇ ਜਿਹੜਾ ਭਾਗ ਲੈਣਾ ਸ਼ੁਰੂ ਕੀਤਾ ਸੀ 1900 ਵਿੱਚ ਪੂਰੇ, ਠੀਕ ਹੈ ਜੀ, 1900 ਦੇ ਵਿੱਚ, ਠੀਕ ਹੈ ਜੀ, ਓਲੰਪਿਕ ਖੇਡਾਂ ਵਿੱਚ ਔਰਤਾਂ ਨੇ ਜੋ ਭਾਗ ਲੈਣਾ ਜਾਂ ਹਿੱਸੇਦਾਰੀ ਕਰਨੀ ਸ਼ੁਰੂ ਕੀਤੀ ਸੀ ਓਲੰਪਿਕ ਖੇਡਾਂ ਵਿੱਚ, ਜ਼ਰੂਰ ਧਿਆਨ 'ਚ ਰੱਖਿਓ, ਇੰਪੋਰਟੈਂਟ ਕੁਸ਼ਚਨ ਹੈ ਜੀ, ਠੀਕ ਹੈ। ਸੋ ਇਹ ਜੋ 1900 ਵਿੱਚ ਜਿਹੜੀਆਂ ਓਲੰਪਿਕ ਖੇਡਾਂ ਹੋਈਆਂ ਸੀ, ਇਹ ਵੀ ਧਿਆਨ 'ਚ ਰੱਖੋ, ਕੁਸ਼ਚਨ ਇਹ ਵੀ ਬਹੁਤ ਇੰਪੋਰਟੈਂਟ ਹੈ, ਕਿੱਥੇ ਹੋਈਆਂ ਸੀਗੀਆਂ? ਤਾਂ ਇਹ ਹੋਈਆਂ ਸੀ ਪੈਰਿਸ ਦੇ ਵਿੱਚ, ਠੀਕ ਹੈ ਜੀ, ਪੈਰਿਸ ਦੇ ਵਿੱਚ ਹੋਈਆਂ ਸੀ, ਜਿੱਥੇ ਕਿ ਇਹ ਓਲੰਪਿਕ ਖੇਡਾਂ ਹੋਈਆਂ ਸੀ, ਜਿੱਥੇ ਕਿ ਔਰਤਾਂ ਨੇ ਸਭ ਤੋਂ ਪਹਿਲਾਂ ਜੋ ਹੈ ਆਪਣਾ ਹਿੱਸੇਦਾਰੀ ਕੀਤੀ ਸੀ, ਭਾਗ ਲਿਆ ਸੀਗਾ, ਪੈਰਿਸ ਦੇ ਵਿੱਚ ਹੋਈਆਂ ਸੀਗੀਆਂ ਓਲੰਪਿਕ ਖੇਡਾਂ 1900 ਦੀਆਂ, ਠੀਕ ਹੈ ਜੀ। ਸੋ ਧਿਆਨ 'ਚ ਰੱਖਿਓ ਵੀ, ਕੁਸ਼ਚਨ ਇੰਪੋਰਟੈਂਟ ਹੈ, ਚੱਲਦੇ ਹਾਂ ਆਪਾਂ ਅਗਲੇ ਕੁਸ਼ਚਨ ਦੇ ਵੱਲ। ਸੋ ਉਸ ਤੋਂ ਜੀ ਫੈਡਰੇਸ਼ਨ ਕੱਪ ਦਾ ਸੰਬੰਧ ਕਿਸ ਖੇਡ ਨਾਲ ਹੈ, ਠੀਕ ਹੈ ਜੀ, ਫੈਡਰੇਸ਼ਨ ਜੋ ਕੱਪ ਹੈ ਇਸ ਨਾਲ ਕਿਹਦੇ ਨਾਲ ਸੰਬੰਧ ਹੈ ਜੀ? ਪਹਿਲਾ ਜੀ ਕ੍ਰਿਕਟ, ਦੂਸਰਾ ਹੈ ਜੀ ਆਪਣਾ ਬੀ ਜੋ ਆਪਣਾ ਟੈਨਿਸ, ਫੁੱਟਬਾਲ, ਅਤੇ ਚੌਥਾ ਆਪਸ਼ਨ ਆਪਣਾ ਜੀ ਹਾਕੀ, ਠੀਕ ਹੈ ਜੀ। ਸੋ ਇਹ ਹਾਕੀ ਤੁਸੀਂ ਧਿਆਨ 'ਚ ਰੱਖਿਓ, ਅਤੇ ਕ੍ਰਿਕਟ, ਟੈਨਿਸ, ਫੁੱਟਬਾਲ ਜਾਂ ਹਾਕੀ ਨਾਲ ਵੀ ਦੱਸੋ ਜੀ ਇਹਨਾਂ ਨੂੰ ਵੀ ਰਾਈਟ ਨਾਲ ਪਤਾ ਹੈ ਕਿਸ ਨਾਲ ਸੰਬੰਧਿਤ ਹੈ। ਸੋ ਇਹਦੇ 'ਚ ਬਿਲਕੁਲ ਰਾਈਟ ਆਂਸਰ ਹੈ ਉਹ ਜੀ ਟੈਨਿਸ ਦੇ ਨਾਲ, ਹਾਂਜੀ, ਜੋ ਇਹ ਕੱਪ ਹੈ, ਠੀਕ ਹੈ ਜੀ, ਫੈਡਰੇਸ਼ਨ ਕੱਪ ਜੋ ਹੈ ਇਹ ਕਿਸ ਖੇਡ ਨਾਲ ਸੰਬੰਧਿਤ ਹੈ? ਟੈਨਿਸ ਦੇ ਨਾਲ ਸੰਬੰਧਿਤ ਹੈ ਜੀ, ਧਿਆਨ 'ਚ ਰੱਖਿਓ, ਇਹ ਵੀ ਕੁਸ਼ਚਨ ਬਹੁਤ ਇੰਪੋਰਟੈਂਟ ਹੈ, ਚੱਲਦੇ ਹਾਂ ਅਗਲੇ ਕੁਸ਼ਚਨ ਦੇ ਬਾਅਦ, ਠੀਕ ਹੈ ਜੀ। ਉਸ ਤੋਂ 2016 ਦਾ ਫੁੱਟਬਾਲ ਯੂਰੋ ਕੱਪ, ਠੀਕ ਹੈ ਜੀ, ਫੁੱਟਬਾਲ ਯੂਰੋ ਕੱਪ ਵੀ ਬਹੁਤ ਹੀ ਮਹੱਤਵਪੂਰਨ ਹੁੰਦਾ ਜੀ ਕੁਸ਼ਚਨ ਇਸ 'ਤੇ, ਇੱਕ ਤਾਂ ਯੂਰੋ ਕੱਪ ਅਤੇ ਇੱਕ ਹੁੰਦਾ ਜੀ ਫੀਫਾ, ਠੀਕ ਹੈ ਜੀ।
ਸੋ ਜਿਹੜੇ ਵੀ ਫੁੱਟਬਾਲ ਦੇ ਵਿੱਚ ਇੰਟਰਸਟ ਰੱਖਦੇ ਉਹਨਾਂ ਨੂੰ ਪਤਾ ਹੋਏਗਾ ਯੂਰੋ ਕੱਪ ਅਤੇ ਫੀਫਾ ਬਹੁਤ ਹੀ ਇੰਪੋਰਟੈਂਟ ਕੁਸ਼ਚਨ ਦੇ ਪੁੱਟ ਹੁੰਦੇ ਆ ਅਤੇ ਬਹੁਤ ਹੀ ਵੇਖਣ 'ਚ ਵੀ ਇੰਟਰਸਟਿੰਗ ਹੁੰਦੇ ਆ। ਸੋ 2016 ਦਾ ਫੁੱਟਬਾਲ ਜੋ ਯੂਰੋ ਕੱਪ ਹੈ ਉਹ ਕਿਸ ਨੇ ਜਿੱਤਿਆ ਜੀ, ਇਹ ਤੁਸੀਂ ਦੱਸਣਾ ਹੈ। ਸੋ ਇਹ ਜਿੱਤਿਆ ਗਿਆ ਸੀਗਾ ਜੀ ਫਰਾਂਸ ਦੀ ਟੀਮ ਵੱਲੋਂ, ਠੀਕ ਹੈ ਜੀ, ਫਰਾਂਸ ਦੀ ਟੀਮ ਵੱਲੋਂ ਕੀ ਹੈ ਜਿੱਤਿਆ ਗਿਆ ਸੀ 2016 ਦਾ ਫੁੱਟਬਾਲ ਯੂਰੋ ਕੱਪ, ਠੀਕ ਹੈ ਜੀ। ਸੋ ਇਹ ਵੀ ਧਿਆਨ 'ਚ ਰੱਖਿਓ, ਕੁਸ਼ਚਨ ਬਹੁਤ ਇੰਪੋਰਟੈਂਟ ਹੈ। ਅਤੇ ਫੀਫਾ ਦੀ ਗੱਲ ਕਰੀਏ ਤਾਂ ਫੀਫਾ ਵੀ ਬਹੁਤ ਜਲਦ ਆਪਣੇ ਜਿਹੜਾ ਆਪਣਾ 2022 ਚੱਲ ਰਿਹਾ ਇਸ ਵਿੱਚ ਇਸਦੇ ਅੰਤ ਵਿੱਚ, ਠੀਕ ਹੈ ਜੀ, ਅਕਤੂਬਰ ਦੀ ਪਹਿਲਾਂ ਸਤੰਬਰ ਦੀ ਡੇਟ ਸੀਗੀ ਪਰ ਹੁਣ ਉਸ ਨੂੰ ਡਿਲੇਅ ਕਰ ਦਿੱਤਾ ਗਿਆ ਥੋੜ੍ਹਾ ਜਿਹਾ। ਸੋ ਉਹ ਵੀ ਬਹੁਤ ਜਲਦ ਆਉਣ ਵਾਲਾ ਹੈ। ਸੋ ਉਸ 'ਤੇ ਵੀ ਜੋ ਇੰਪੋਰਟੈਂਟ ਕੁਸ਼ਚਨ ਬਣਨਗੇ ਤੁਹਾਡੇ ਨਾਲ ਟਾਈਮ ਟੂ ਟਾਈਮ ਡਿਸਕਸ ਕਰਦੇ ਰਹਾਂਗੇ। ਚੱਲਦੇ ਹਾਂ ਅਗਲੇ ਕੁਸ਼ਚਨ ਦੇ ਵੱਲ। ਉਸ ਦੇ 17ਵੀਆਂ ਏਸ਼ੀਅਨ ਖੇਡਾਂ ਕਿੱਥੇ ਹੋਈਆਂ ਸੀਗੀਆਂ, ਠੀਕ ਹੈ ਜੀ, ਕਿੱਥੇ ਅਤੇ ਕਦੋਂ ਹੋਈਆਂ ਸੀਗੀਆਂ 17ਵੀਆਂ ਏਸ਼ੀਅਨ ਖੇਡਾਂ। ਸੋ ਇਹਦਾ ਰਾਈਟ ਆਂਸਰ ਹੈ ਉਹ ਜੀ ਦੱਖਣੀ ਕੋਰੀਆ ਦੇ ਵਿੱਚ। ਦੱਖਣੀ ਕੋਰੀਆ 2014 ਦੇ ਵਿੱਚ ਕੀ ਆ 17ਵੀਆਂ ਏਸ਼ੀਅਨ ਖੇਡਾਂ ਹੋਈਆਂ ਸੀਗੀਆਂ, ਦੱਖਣੀ ਕੋਰੀਆ 2014 ਦੇ ਵਿੱਚ, ਠੀਕ ਹੈ ਜੀ। ਸੋ ਸਥਾਨ ਵੀ ਅਤੇ ਸੰਨ ਵੀ ਤੁਸੀਂ ਜ਼ਰੂਰ ਧਿਆਨ 'ਚ ਰੱਖਿਓ, ਇੰਪੋਰਟੈਂਟ ਹੋ ਜਾਂਦਾ ਪੇਪਰ ਪੁਆਇੰਟ ਵਿਊ। ਚੱਲਦੇ ਹਾਂ ਅਗਲੇ ਕੁਸ਼ਚਨ ਦੇ ਵੱਲ, ਜ਼ਰੂਰ ਧਿਆਨ 'ਚ ਰੱਖਿਓ। ਉਸ ਦੇ 2018 ਦੀਆਂ 21ਵੀਆਂ, ਠੀਕ ਹੈ ਜੀ, ਕਾਮਨਵੈਲਥ ਖੇਡਾਂ ਵਿੱਚ ਸਭ ਤੋਂ ਵੱਧ ਮੈਡਲ ਕਿਸ ਨੇ ਜਿੱਤੇ ਸੀਗੇ, ਇਹ ਵੀ ਕੁਸ਼ਚਨ ਬਹੁਤ ਇੰਪੋਰਟੈਂਟ, ਮੋਸਟ ਇੰਪੋਰਟੈਂਟ ਕੁਸ਼ਚਨ ਹੈ। ਕਾਮਨਵੈਲਥ ਖੇਡਾਂ ਹੋਈਆਂ ਸੀਗੀਆਂ, ਇਸ ਵਿੱਚ ਸਭ ਤੋਂ ਵੱਧ ਜੋ ਮੈਡਲ ਦਿੱਤੇ ਗਏ ਸੀ ਰਿਕਾਰਡ ਹੀ ਬਣਾ ਚੁੱਕਿਆ ਸੀਗਾ, ਠੀਕ ਹੈ ਜੀ। ਸੋ ਉਹ ਸੀਗਾ ਜੀ ਆਸਟ੍ਰੇਲੀਆ, ਠੀਕ ਹੈ ਜੀ, ਆਸਟ੍ਰੇਲੀਆ ਇਸਦਾ ਬਿਲਕੁਲ ਰਾਈਟ ਆਂਸਰ ਹੋਏਗਾ। ਅਤੇ ਕਿੰਨੇ ਮੈਡਲ ਦਿੱਤੇ ਸੀਗੇ ਜੀ ਇਸ ਨੇ ਆਸਟ੍ਰੇਲੀਆ ਨੇ ਇਸ ਗੇਮਾਂ ਦੇ ਵਿੱਚ? ਸੋ 198 ਮੈਡਲ, ਠੀਕ ਹੈ ਜੀ, ਬਹੁਤ ਹੀ ਬਹੁਤ ਵੱਡੀ ਅਮਾਊਂਟ ਹੈ 198 ਮੈਡਲ ਜਿੱਤਣਾ, ਠੀਕ ਹੈ ਜੀ। ਸੋ ਇਹ ਹੈ ਜੀ ਆਸਟ੍ਰੇਲੀਆ ਨੇ ਜਿਹੜੇ 2018 ਦੀਆਂ ਜੋ 21ਵੀਆਂ ਕਾਮਨਵੈਲਥ ਖੇਡਾਂ ਹੋਈਆਂ ਸੀਗੀਆਂ ਸਭ ਤੋਂ ਵੱਧ ਮੈਡਲ ਜਿੱਤੇ ਸੀਗੇ ਆਸਟ੍ਰੇਲੀਆ ਨੇ, ਠੀਕ ਹੈ ਜੀ, ਅਤੇ 198 ਜਿੱਤੇ ਸੀ ਅਤੇ ਬਾਕੀ ਜੋ 80 ਮੈਡਲ ਸੀ ਇਸ ਵਿੱਚੋਂ, ਠੀਕ ਹੈ ਜੀ, 80 ਮੈਡਲ ਜੋ ਸੀਗੇ ਉਹ ਸੀ ਗੋਲਡ, ਠੀਕ ਹੈ ਜੀ, 198 ਵਿੱਚੋਂ 80 ਮੈਡਲ ਤਾਂ ਗੋਲਡ ਹੀ ਰਹੇ ਸੀਗੇ, ਬਾਕੀ ਇਸ ਤੋਂ ਬਾਅਦ ਬਰੋਂਜ਼ ਵੀ ਸੀਗੇ, ਠੀਕ ਹੈ, ਸਿਲਵਰ ਵੀ ਸੀਗੇ। ਸੋ ਉਹ ਵੀ ਸੀਗੇ ਤੋ ਸਭ ਤੋਂ ਵੱਧ ਆਸਟ੍ਰੇਲੀਆ ਨੇ ਆਪਣੇ ਨਾਮ ਜੋ ਹੈ ਮੈਡਲ ਕੀਤੇ ਸੀਗੇ। ਸੋ ਇਹ ਵੀ ਧਿਆਨ 'ਚ ਰੱਖਿਓ ਜੀ 2018 ਦੀਆਂ ਜੋ ਕਾਮਨਵੈਲਥ ਖੇਡਾਂ ਹੋਈਆਂ ਸੀਗੀਆਂ, ਧਿਆਨ 'ਚ ਰੱਖਿਓ। ਚੱਲਦੇ ਹਾਂ ਅਗਲੇ ਕੁਸ਼ਚਨ ਦੇ ਵੱਲ। ਉਸ ਦੇ ਭਾਰਤ ਦੀ ਓਲੰਪਿਕ ਕਮੇਟੀ ਦਾ ਮੁੱਖ ਦਫ਼ਤਰ ਕਿੱਥੇ ਹੈ? ਮੁੰਬਈ, ਦਿੱਲੀ, ਚੇਨਈ ਅਤੇ ਡੀ ਓਕੇ ਜੀ ਵਾਰਾਣਸੀ, ਠੀਕ ਹੈ ਜੀ। ਸੋ ਇਹਨਾਂ ਚਾਰਾਂ 'ਚੋਂ ਦੱਸੋ ਜੀ ਇਹਦਾ ਰਾਈਟ ਆਂਸਰ ਕੀ ਹੋਏਗਾ। ਸੋ ਰਾਈਟ ਆਂਸਰ ਜੀ ਦਿੱਲੀ ਦੇ ਵਿੱਚ, ਹਾਂਜੀ ਬਿਲਕੁਲ ਰਾਈਟ ਆਂਸਰ ਹੈ। ਭਾਰਤ ਦੀ ਓਲੰਪਿਕ ਖੇਡੀ ਦਾ ਜੋ ਓਲੰਪਿਕ ਕਮੇਟੀ ਦਾ ਮੁੱਖ ਦਫ਼ਤਰ ਹੈ ਉਹ ਜੀ ਦਿੱਲੀ ਦੇ ਵਿੱਚ ਸਥਿਤ ਹੈ ਜੀ, ਧਿਆਨ 'ਚ ਰੱਖੋ। ਇਹ ਵੀ ਕੁਸ਼ਚਨ ਬਹੁਤ ਹੀ ਇੰਪੋਰਟੈਂਟ ਹੋ ਸਕਦਾ ਤੁਹਾਡੇ ਪੇਪਰ ਪੁਆਇੰਟ ਵਿਊ। ਚੱਲਦੇ ਹਾਂ, ਮੋੜ ਕਰਦੇ ਹਾਂ ਅਗਲੇ ਕੁਸ਼ਚਨ ਦੇ ਵੱਲ। ਉਸ ਦੇ ਓਲੰਪਿਕ 2021, ਠੀਕ ਹੈ ਜੀ, ਸੋ ਵੈਸੇ ਦੇ 2020 ਦੀਆਂ ਸੀਗੀਆਂ ਪਰ ਇਹ ਜੋ ਖੇਡੀਆਂ ਗਈਆਂ ਸੀ 2021 ਦੇ ਵਿੱਚ, ਸੋ ਇਸ ਕਰਕੇ ਆਪਾਂ ਓਲੰਪਿਕ 2021 ਕਹਿੰਦੇ ਹਾਂ। ਉਦਘਾਟਨ ਸਮਾਰੋਹ ਵਿੱਚ ਭਾਰਤੀ ਜਿਹੜਾ ਧਵਜ ਵਾਹਕ ਸੀਗਾ ਉਹ ਕੌਣ ਸਨ, ਠੀਕ ਹੈ ਜੀ। ਸੋ ਇਹ ਵੀ ਕੁਛ ਨੂੰ ਇੰਪੋਰਟੈਂਟ ਜੀ 2021 ਦੇ ਉਦਘਾਟਨ ਸਮਾਰੋਹ ਹੋਇਆ ਸੀਗਾ, ਉਹਦੇ ਵਿੱਚ ਭਾਰਤੀ ਧਵਜ ਵਾਹਕ ਕੌਣ ਸੀਗੇ ਇਹ ਤੁਸੀਂ ਦੱਸਣਾ ਹੈ। ਸੋ ਇਹਦਾ ਰਾਈਟ ਆਂਸਰ ਹੈ ਉਹ ਜੀ ਦੋਨੋਂ, ਠੀਕ ਹੈ ਜੀ, ਉਪਰੋਕਤ ਦੋਨੋਂ ਇਸਦਾ ਬਿਲਕੁਲ, ਜਿਹੜਾ ਮੈਰੀ ਕੌਮ ਅਤੇ ਮਨਪ੍ਰੀਤ ਸਿੰਘ। ਮੈਰੀ ਕੌਮ ਬਾਰੇ ਸਾਰੇ ਜਾਣਦੇ ਹੋਣਗੇ, ਇੱਕ ਮੁੱਕੇਬਾਜ਼ ਸੀਗੀ ਜਿਸਨੇ ਬਹੁਤ ਨਾਮ ਕਮਾਇਆ ਜੀ ਮੁੱਕੇਬਾਜ਼ੀ ਵਿੱਚ, ਠੀਕ ਹੈ ਜੀ, ਮੈਰੀ ਕੌਮ 'ਤੇ ਇੱਕ ਮੂਵੀ ਵੀ ਬਣਾਈ ਗਈ ਸੀ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਮਨਪ੍ਰੀਤ ਸਿੰਘ, ਮਨਪ੍ਰੀਤ ਕੌਣ ਕੌਣ ਹੈ ਜੀ ਇਸ ਦੇ ਰਿਲੇਟਡ ਵਿੱਚ ਆਪਾਂ ਤੁਹਾਡੇ ਨਾਲ ਅੱਗੇ ਵੀ ਕੁਸ਼ਚਨ ਡਿਸਕਸ ਕਰਦੇ ਹਾਂ, ਠੀਕ ਹੈ ਜੀ, ਇਹਦਾ ਕੁਸ਼ਚਨ ਆਪਾਂ ਅੱਗੇ ਡਿਸਕਸ ਕਰਾਂਗੇ, ਕੰਟੀਨਿਊਡ ਤੋਂ ਬਣੇ ਰਹੋ। ਚੱਲਦੇ ਹਾਂ ਅਗਲੇ ਕੁਸ਼ਚਨ ਦੇ ਵੱਲ, ਜ਼ਰੂਰ ਧਿਆਨ ਰੱਖਿਓ। ਉਸਨੇ ਮੈਰੀ ਕੌਮ ਕਿਹੜੀ ਖੇਡ ਨਾਲ ਸੰਬੰਧਿਤ ਹੈ? ਜਿਵੇਂ ਕਿ ਤੁਹਾਨੂੰ ਮੈਂ ਹੁਣੇ ਦੱਸਿਆ ਕਿ ਮੈਰੀ ਕੌਮ ਜੋ ਹੈ, ਠੀਕ ਹੈ ਜੀ, ਬਹੁਤ ਨਾਮ ਕਮਾਇਆ ਜੀ ਮੁੱਕੇਬਾਜ਼ੀ ਦੇ ਵਿੱਚ, ਠੀਕ ਹੈ ਜੀ, ਮੁੱਕੇਬਾਜ਼ ਸੀਗੀ ਇੱਕ ਇਹ ਮੈਰੀ ਕੌਮ, ਠੀਕ ਹੈ ਜੀ। ਸੋ ਇਸਨੇ ਬਹੁਤ ਹੀ ਨਾਮ ਕਮਾਇਆ ਮੈਰੀ ਕੌਮ ਨੇ, ਬਾਕੀ ਤੁਸੀਂ ਇਮੇਜ ਦੇ ਸਕਦੇ ਹੋ ਇਹ ਜੀ ਮੈਰੀ ਕੌਮ, ਬਹੁਤ ਹੀ ਇੰਪੋਰਟੈਂਟ ਕੁਸ਼ਚਨ ਹੈ ਜੀ। ਚੱਲਦੇ ਹਾਂ ਆਪਾਂ ਅਗਲੇ ਕੁਸ਼ਚਨ ਦੇ ਵੱਲ, ਠੀਕ ਹੈ। ਉਸ ਵੇਲੇ ਜਿਹੜਾ ਆਪਾਂ ਕੁਸ਼ਚਨ ਡਿਸਕਸ ਕਰਨ ਲਈ ਉਹ ਆ ਗਿਆ, ਭਾਰਤੀ ਹਾਕੀ ਟੀਮ ਦੇ ਕਪਤਾਨ ਕੌਣ ਹਨ, ਠੀਕ ਹੈ ਜੀ, ਭਾਰਤੀ ਆਪਣੀ ਹਾਕੀ ਟੀਮ ਹੈ ਜੀ, ਠੀਕ ਹੈ ਜੀ, ਸੋ ਉਸਦੇ ਕਪਤਾਨ ਕੌਣ ਹਨ? ਤਾਂ ਹੈ ਜੀ ਮਨਪ੍ਰੀਤ ਸਿੰਘ, ਜੋ ਕਿ ਅੱਗੇ ਆਪਾਂ ਤੁਹਾਨੂੰ ਡਿਸਕਸ ਕੀਤਾ ਸੀਗਾ ਮੈਰੀ ਕੌਮ ਅਤੇ ਮਨਪ੍ਰੀਤ ਸਿੰਘ, ਜੋ ਕਿ ਆਪਣੇ ਤਵਾਜ ਵਾਹਕ ਬਣੇ ਸੀਗੇ 2021 ਦੀਆਂ ਖੇਡਾਂ ਹੋਈਆਂ ਸੀ ਓਲੰਪਿਕ। ਸੋ ਉਸ 'ਚ ਮਨਪ੍ਰੀਤ ਸਿੰਘ ਜੋ ਕਿ ਹੈ ਭਾਰਤੀ ਹਾਕੀ ਦੇ, ਠੀਕ ਹੈ ਜੀ, ਟੀਮ ਦੇ ਕਪਤਾਨ ਹਨ, ਠੀਕ ਹੈ ਜੀ। ਸੋ ਇਹ ਵੀ ਧਿਆਨ 'ਚ ਰੱਖਿਓ, ਕੁਸ਼ਚਨ ਬਹੁਤ ਇੰਪੋਰਟੈਂਟ ਹੋ ਸਕਦਾ ਹੈ। ਚੱਲਦੇ ਹਾਂ ਅਗਲੇ ਕੁਸ਼ਚਨ ਦੇ ਵੱਲ। ਉਸ ਦੇ ਕਿਸ ਮਹਾਂਦੀਪ ਵਿੱਚ ਹੁਣ ਤੱਕ ਇੱਕ ਵਾਰ ਵੀ ਓਲੰਪਿਕ ਖੇਡਾਂ ਨਹੀਂ ਹੋਈਆਂ? ਦੱਸੋ ਜੀ ਕਿਹੜਾ ਉਹ ਮਹਾਂਦੀਪ ਹੈ ਜੀ, ਏਸ਼ੀਆ, ਯੂਰਪ, ਅਫਰੀਕਾ ਜਾਂ ਡੀ ਓਪਸ਼ਨ ਹੈ ਜੀ ਆਪਣੇ ਕੋਲ ਇੱਥੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਦੱਖਣੀ ਅਫਰੀਕਾ, ਠੀਕ ਹੈ ਜੀ, ਦੱਖਣੀ ਅਫਰੀਕਾ, ਅਫਰੀਕਾ, ਯੂਰਪ ਅਤੇ ਏਸ਼ੀਆ। ਦੱਸੋ ਜੀ ਇਹਦਾ ਰਾਈਟ ਆਂਸਰ ਕੀ ਹੋਏਗਾ, ਜਿੱਥੇ ਵੀ ਹਾਲ ਤੱਕ ਵੀ ਇੱਕ ਵਾਰ ਵੀ ਓਲੰਪਿਕ ਖੇਡਾਂ ਨਹੀਂ ਹੋਈਆਂ। ਸੋ ਇਹਦਾ ਰਾਈਟ ਆਂਸਰ ਹੈ ਜੀ ਅਫਰੀਕਾ ਦੇ ਵਿੱਚ, ਅਫਰੀਕਾ ਮਹਾਂਦੀਪ ਜੋ ਹੈ ਇਸ ਵਿੱਚ ਇੱਕ ਵਾਰ ਵੀ ਜੋ ਹੈ ਆਪਣੀਆਂ ਓਲੰਪਿਕ ਖੇਡਾਂ ਨਹੀਂ ਹੋਈਆਂ, ਠੀਕ ਹੈ। ਬਾਕੀ ਏਸ਼ੀਆ ਦੇ ਵਿੱਚ ਤਾਂ ਆਪਾਂ ਆਉਣੇ ਹਾਂ, ਸੋ ਇੱਥੇ ਵੀ ਹੁੰਦੀਆਂ ਰਹਿੰਦੀਆਂ। ਸੋ ਅਫਰੀਕਾ ਦੇ ਵਿੱਚ ਇੱਕ ਵਾਰ ਨਹੀਂ ਹੋਈਆਂ, ਇਹ ਧਿਆਨ 'ਚ ਰੱਖਿਓ, ਠੀਕ ਹੈ ਜੀ। ਸੋ ਇਹ ਸੀ ਅੱਜ ਦੀ ਜਾਣਕਾਰੀ, ਹੋਪ ਕਰਦਾ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਏਗੀ। ਜੇਕਰ ਵਧੀਆ ਲੱਗੀ ਸੋ ਵੀਡੀਓ ਨੂੰ ਵਾਤਾਵਰਨ ਜ਼ਰੂਰ ਆਪਣੇ ਫਰੈਂਡ ਸਰਕਲ 'ਚ ਲਾਈਕ ਸ਼ੇਅਰ ਕਰਿਓ, ਅਤੇ ਹੋਰ ਜਾਣਕਾਰੀ ਸਾਡੇ ਟੈਲੀਗ੍ਰਾਮ ਗਰੁੱਪ ਨੂੰ ਵੀ ਜ਼ਰੂਰ ਜੁਆਇਨ ਕਰ ਲਓ। ਉੱਥੇ ਵੀ ਤੁਹਾਨੂੰ ਰਿਕੁਆਇਰਡ ਜੋ
ਜਾਣਕਾਰੀ ਹੁੰਦੀ ਹੈ ਤੁਹਾਨੂੰ ਪ੍ਰੋਵਾਈਡ ਕਰਵਾਉਂਦੇ ਰਹਿੰਦੇ ਹਾਂ। ਤਾਂ ਮਿਲਦੇ ਹਾਂ ਜੀ ਇੱਦਾਂ ਦੀ ਇੱਕ ਹੋਰ ਨਵੀਂ ਨਾਲ, ਉਦੋਂ ਤੱਕ ਲਈ ਰੱਬ ਰੱਖਾ।